ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਓ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਸ੍ਰੀ ਆਸਾ ਜੀ ਦੀ ਵਾਰ ਦੀ ਆਪਾਂ ਨੇ ਸੀਰੀਜ਼ ਸ਼ੁਰੂ ਕੀਤੀ ਹੋਈ ਹੈ। ਸੋ ਇਸ ਤੋਂ ਪਹਿਲਾਂ ਦੋ ਵੀਡੀਓ ਪਾਈਆਂ ਨੇ, ਇੱਕ ਸਵਰ ਵਿਸਥਾਰ ਦੀ ਸੀਗੀ, ਦੂਸਰੀ ਸੀਗੀ ਪਹਿਲਾਂ ਜੋ ਸ਼ੰਤ ਹੈ ਉਹਦੀ, ਇੱਕ ਤਾਲੇ ਦੇ ਵਿੱਚ ਨੋਟੇਸ਼ਨ ਪਾਈ ਸੀ। ਸੋ ਜਿਨ੍ਹਾਂ ਨੇ ਉਹ ਕੰਪਲੀਟ ਕਰ ਲਈ ਉਹਦੇ ਕੰਮ ਕਰ ਲਿਆ, ਉਹਨਾਂ ਦੇ ਲਈ ਅੱਜ ਤੀਸਰੀ ਵੀਡੀਓ। ਉਸ ਤੋਂ ਬਾਅਦ ਸਲੋਕ ਸ਼ੁਰੂ ਹੁੰਦੇ ਆ, ਆਹ ਆਪਾਂ ਪਹਿਲਾਂ ਦੇਖਾਂਗੇ ਜਿਵੇਂ ਕਿ ਉਸ ਤੋਂ ਬਾਅਦ ਆਉਂਦਾ ਪਹਿਲਾਂ ਕੀ ਸੀਗਾ ਆਪਣਾ ਸ਼ੱਕਾ। ਹਰ ਅੰਮ੍ਰਿਤ ਮਨ ਪ੍ਰੇਮ ਰਤਨਾ ਰਾਮ ਰਾਜ ਮਨ ਰਾਮ ਕੰਚਨ ਸੋ ਪਿੰਡਾ ਪਿਆਰੇ ਗੁਰ ਮਖਰਾ ਗੁਰਿਆ ਮੇਰਾ ਮਾਨ ਤਾਤ ਪਿੰਡਾ ਜਨ ਨਾਨ ਗੁਰਿਆ ਸਭ ਜਨਮ ਤਾਨ ਤੰਨਾ ਜਨ ਨਾਨ ਗੁਰਿਆ। ਠੀਕ ਹੈ ਜੀ, ਇਸ ਤਰ੍ਹਾਂ ਦੀ ਕੰਡੀਸ਼ਨ ਹੁੰਦੀ ਮੇਰੇ ਖਿਆਲ ਚ। ਫਿਰ ਆਪਾਂ ਸਾਥ ਤੇ ਖੜਦੇ ਹਾਂ, ਉੱਥੇ ਜਾ ਕੇ ਨਾ ਚਕੋਲਿਆ, ਤੇ ਉੱਥੇ ਫਿਰ ਅੱਗੇ ਜਿਹੜਾ ਸ਼ੁਰੂ ਕਰਨਾ ਆਪਣੇ ਨਾ, ਇੱਥੇ ਦੇਖੋ ਸਾਥ ਸਾਹ ਇੱਕ ਓਮਕਾਰ ਸਤਨਾਮ, ਇੱਕ ਓਮਕਾਰ ਸਤਨਾਮ, ਸਾਥ ਤੋਂ ਸ਼ੁਰੂ ਕਰਨਾ, ਨੀ ਧਾ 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 ਤੱਕ ਨਾਮ ਪੂਰਾ ਹੋ ਜਾਊਗਾ। ਇੱਕ ਓਮਕਾਰ ਸਤਨਾਮ, ਇੱਕ ਤਾਂ ਖੜ ਜਾਣਾ, ਇੱਕ ਓਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਨਿਰਵੈਰ ਨਿਰਵੈਰ ਪੂਰਾ ਨੀ ਕਹਿਣਾ, ਇੱਥੇ ਤੱਕ ਆ ਜਾਣਾ ਨਿਰਵੈਰ। ਉਦੋਂ ਬਾਅਦ ਫਿਰ ਪਾ ਤੇ ਜਾ ਕੇ ਮਾਂ ਤੇ ਜਾ ਕੇ ਨਿਰਵੈਰ ਪੂਰਾ ਹੋ ਜਾਵੇ। ਕਿਵੇਂ ਕਰਤਾ ਪੁਰਖ ਨਿਰਭਉ ਨਿਰਵੈਰ, ਕਰਤਾ ਪੁਰਖ ਨਿਰਭਉ ਨਿਰਵੈਰ। ਠੀਕ ਹੈ ਜੀ, ਦੁਬਾਰਾ ਦੇਖੋ ਸਾਹ ਤੋਂ ਲੈ ਕੇ ਇੱਕ ਓਮਕਾਰ ਸਤਨਾਮ, ਠੀਕ ਹੈ ਉਦੋਂ ਤੱਕ ਕਰਤਾ ਪੁਰਖ ਨਿਰਭਉ ਨਿਰਵੈਰ ਠੀਕ ਹੈ ਜੀ। ਉਦੋਂ ਬਾਅਦ ਇਸ ਅੱਗੇ ਮਾਂ ਤੇ ਪੜ੍ਹਨਾ ਅਕਾਲ ਮੂਰਤ ਅਜੂਨੀ ਸਾਹਿਬ ਭੰਗ ਗੁਰ ਪ੍ਰਸਾਦ ਤੱਕ, ਅਕਾਲ ਮੂਰਤ ਅਜੂਨੀ ਸਾਹਿਬ ਭੰਗ ਗੁਰ ਪ੍ਰਸਾਦ, ਇੱਥੇ ਤੱਕ ਆ ਗਿਆ ਠੀਕ ਹੈ ਜੀ। ਉਦੋਂ ਪਾਤ ਫਿਰ ਅਕਾਲ ਮੂਰਤ ਅਜੂਨੀ ਸਾਹਿਬ ਭੰਗ ਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ, ਪਾਤ ਇੱਥੇ ਤੱਕ ਆਸਾ ਮਹੱਲਾ ਪਹਿਲਾ। ਉੱਪਰ ਡੈਸ਼ ਹੋ ਉਸੇ, ਜਾਣੀ ਕਿ ਪੰਜ ਉਸੇ ਸਵਾਰ ਨੂੰ ਅੱਗੇ ਤੱਕ ਲੈ ਕੇ ਜਾਣਾ ਜਦ ਤੱਕ ਡੈਸ਼ ਹੁੰਦੀ ਆ। ਇਹ ਤੁਸੀਂ ਦੇਖੋ ਇੱਥੇ ਆ ਗਿਆ ਸੀ ਆਪਣਾ ਅਕਾਲ ਮੂਰਤ ਜੁਨੀ ਸਾਹਿਬ ਭੰਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ। ਫੇਰ ਮਾਂ ਆਜੂਗਾ ਵਾਰ ਸਲੋਕਾਂ ਨਾਲ, ਸਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਇੱਥੇ ਤੱਕ, ਵਾਰ ਸਲੋਕਾਂ ਨਾਲ ਸਲੋਕ ਵੀ ਮਹੱਲੇ ਪਹਿਲੇ ਕੇ ਲਿਖੇ। ਲਿਖੇ ਤੋਂ ਬਾਅਦ ਗਿਆ ਗਾਰੇ ਗਾਰੇ ਥੋੜਾ ਜਿਹਾ ਇੱਕ ਮੁਰਕੀ ਜਾਊਗੀ ਉਸ ਤੇ, ਸਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਠੀਕ ਹੈ ਜੀ। ਗਾਰੇ ਗਾ ਗਾਰੇ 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 ਹਾਂ, ਸਲੋਕ ਵੀ ਮਾਲੇ ਪਹਿਲੇ ਕੇ ਲਿਖੇ ਗਾਰੇ ਗਾਰੇ, ਸਲੋਕ ਵੀ ਮਾਲੇ ਪਹਿਲੇ ਕੇ ਲਿਖੇ, ਸਲੋਕ ਵੀ ਮਹੱਲੇ ਪਹਿਲੇ ਵਾਰ ਸਲੋਕਾਂ ਨਾਲ, ਸਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਸਰਾਜੇ ਕੀ ਤੁਨੀ, ਇਹ ਰੇਤ ਆਜੂਗਾ ਟੁੰਡੇ ਸਰਾਜੇ ਕੀ ਤੁਨੀ, ਸਲੋਕ ਵੀ ਮਾਲੇ ਪਹਿਲੇ ਕੇ ਲਿਖੇ ਟੁੰਡੇ ਸਰਾਜੇ ਕੀ ਤੁਨੀ। ਧੁਨੀ ਤੋਂ ਬਾਅਦ ਫਿਰ ਸਾ ਗਾ ਰੇ ਗਾ ਰੇ ਸਾ, ਜਿਹੜੀ ਆਪਾਂ ਸਵਾਰ ਵਿਸਾਰ ਚਲਾਈ ਸੀ, ਟੁੰਡੇ ਸਰਾਜੇ ਕੀ ਧੁਨੀ
ਮੁੰਡੇ ਸਰਾਜ ਕੇ ਤੁਨੀ ਫਿਰ ਪਹਿਲੇ ਸਾਹ ਤੇ ਸਲੋਕ ਮਾਲਾ ਪਹਿਲਾ ਫਿਰ ਇਕੱਠਾ ਲਾ ਕੇ ਰੇਵਾਂ ਪਾਦਾ ਸਾਹ ਅੱਗੋ ਜਾ ਕੇ ਚੱਕਣਾ ਬਲਿਹਾਰੀ ਗੁਰੂ ਆਪਣੇ ਠੀਕ ਹੈ ਉਹਦਾ ਆਜੂਗਾ ਰੇਵਾਂ ਪਾਦਾ ਸਾਹ ਸਲੋਕ ਮਾਲਾ ਪਹਿਲਾ ਸਲੋਕ ਮਹਲਾ ਪਹਿਲਾ ਇਕੱਠੇ ਤੋਂ ਵਜਣ ਸਲੋਕ ਮਹਲਾ ਪਹਿਲਾ ਬਲਿਹਾਰੀ ਗੁਰੂ ਆਪਣੇ ਦਿਉਹਾੜੀ ਸਦਬਾ ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਦ ਬਾ ਬਾ ਸਾਨੀ ਦਾ ਪਾ ਦਾ ਪਾ ਸਾਨੀ ਦਾ ਪਾ ਦਾ ਪਾ ਬਾ ਬਲਿਹਾਰੀ ਗੁਰੇ ਆਪਣੇ ਦਿਉਹਾੜੀ ਸਦ ਬਾ ਠੀਕ ਹੈ ਜੀ ਫਿਰ ਪਾ ਦਿਆ ਜੀ ਜਨਮਾਸਤੇ ਦੇਵਤੇ ਕੀ ਹੈ ਜਨਮਾਸਤੇ ਦੇਵਤੇ ਕੀ ਹੈ ਫਿਰ ਮਾਤੇ ਆਜੂ ਕਰਤਨਾ ਲਾਗੀ ਵਾਰ ਜਨਮਾਸਤੇ ਦੇਵਤੇ ਕੀ ਹੈ ਕਰਤਨਾ ਲਾਗੀ ਵਾਰ ਫਿਰ ਮਹੱਲਾ ਦੂਜਾ ਮਾਤੇ ਮਹੱਲਾ ਦੂਜਾ ਫਿਰ ਪਾਤੇ ਵਾਹਿਆ ਜੇ ਸੋ ਮਹੱਲਾ ਦੂਜਾ ਜੇ ਸੋ ਚੰਦਾ ਉਗਵੈ ਜੇ ਸੋ ਚੰਦਾ ਉਗਵੈ ਇਕੱਠਾ ਤਿੰਨਾ ਸੇ ਪਾ ਦਾ ਸਾ ਜੇ ਸੋ ਚੰਦਾ ਉਗਵੈ ਸੂਰ ਚੜੇ ਹਜ਼ਾਰ ਫਿਰ ਇਹ ਤੇ ਜਾਣਨ ਹੁੰਦਿਆ ਰੇ ਸਾਨੀ ਦਾ ਪਾ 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 ਇਹ ਤੇ ਜਾਣਨ ਹੁੰਦਿਆ ਗੁਰਬਿਨ ਕੋਰਦਾਰ ਫਿਰ ਗੁਰਬਿਨ ਕੋਰਦਾਰ ਕੇ ਤਾਂ ਜਾ ਕੇ ਫਿਰ ਕਹਿਣਾ ਗੁਰਬਿਨ ਕੋਰਦਾਰ ਗੁਰਬਿਨ ਕੋਰਦਾਰ ਇਹਦੇ ਜਨਮ ਹੁੰਦੇ ਆ ਗੁਰਬਿਨ ਕੋਰਦਾਰ ਠੀਕ ਹੈ ਜੀ ਇੱਥੇ ਤੱਕ ਆ ਜਾਓ ਉਦੋਂ ਬਾਅਦ ਅੱਗੇ ਆਪਣਾ ਆ ਗਿਆ ਕੋਰਦਾਰ ਦਾ ਫਿਰ ਅਗਲੇ ਸਾਹ ਤੇ ਮਹੱਲਾ ਪਹਿਲਾ ਸਾ ਮਹੱਲਾ ਪਹਿਲਾ ਇਹਦੇ ਜਨਮ ਹੁੰਦੇ ਆ ਗੁਰਬਿਨ ਕੋਰਦਾਰ ਮਹੱਲਾ ਪਹਿਲਾ ਕੋਰਦਾਰ ਮਹੱਲਾ ਪਹਿਲਾ ਨਾਨਕ ਗੁਰੂ ਨਾਲ ਚੇਤਨੀ ਮਨ ਆਪਣਾ ਸੁਚੇਤ ਨੀ ਕਹਿਣਾ ਸੁਚੇਤ ਜਾ ਕੇ ਉਦੋਂ ਬਾਅਦ ਇੰਨੀ ਘਰ ਤੋਂ ਲਾਵਾਂਗੇ ਨੀ ਤੇ ਨਾਨਕ ਗੁਰੂ ਨਾਲ ਚੇਤਨੀ ਮਨ ਆਪਣਾ ਸੁਚੇ ਸਾਨੀ ਦਾ ਪਾਦਾ ਨੀ ਸਾ ਨਾ ਸਾਨੀ ਦਾ ਪਦਾ ਨੀ ਸਾ ਇਕੱਠਾ ਲੱਗੂ ਮੈਨੂੰ ਨਾਨਕ ਗੁਰੂ ਨਾਲ ਚੇਤਨੀ ਮਨ ਆਪਣਾ ਸੁਚੇਤ ਸੁਚੇਤ ਹਰੇ ਤੇ ਜਾ ਕੇ ਸੁੱਟੇ ਤਿਲ ਬੁਆੜ ਜੋ ਸੁੰਝਾ ਅੰਦਰ ਖੇਤ ਨਾਨਕ ਗੁਰੂ ਨਾਲ ਚੇਤਨੀ ਮਨ ਆਪਣਾ ਸੁਚੇਤ ਸੁੱਟੇ ਤਿਲ ਬੁਆੜ ਜੋ ਸੁੰਝਾ ਅੰਦਰ ਖੇਤ ਇੱਥੇ ਤੱਕ ਵਗਿਆ ਠੀਕ ਹੈ ਜੀ ਖੇਤ ਤੱਕ ਉਦੋਂ ਫਿਰ ਗਾ ਪਏ ਜੂਗਾ ਖੇਤਾਂ ਤੇ ਸੁੱਟਿਆ ਕਹੋ ਨਾਨਕ ਸੋ ਨਹਾ ਰੇਸਾ ਤੱਕ ਜਾ ਖਤਮ ਹੋਈ ਨਾਨਕ ਗੁਰੂ ਨਾਲ ਚੇਤਨੀ ਮਨ ਆਪਣਾ ਸੁਚੇਤ ਸੁੱਟੇ ਤਿਲ ਬੁਆੜ ਜੋ ਸੁੰਝਾ ਅੰਦਰ ਖੇਤ ਖੇਤਾਂ ਅੰਦਰ ਸੁੱਟਿਆ ਕਹੋ ਨਾਨਕ ਸੋ ਨਹਾ ਅੰਦਰ ਸੁਟਿਆ ਕਹੋ ਨਾਨਕ ਸੋਨਾ ਠੀਕ ਹੈ ਲਾ ਕੇ ਫਲੀਏ ਫੁਲੀਏ ਬੱਪੜੇ ਇਹ ਫਿਰ ਸਾਹ ਪਿਆ ਜੀ ਫਲੀਏ ਫੁਲੀਏ ਬੱਪੜੇ ਉਦੋਂ ਬਾਅਦ ਥੋੜਾ ਥੋੜਾ ਦਾਤ ਤੇ ਨੀ ਦਾ ਗਾਣਾ ਪਾ ਕੇ ਮਾਂ ਤੇ ਪਾ ਦਾ ਗਾਣਾ ਪਾ ਤੇ ਫਿਰ ਖੜ ਜਾਣਾ ਬੱਪੜੇ ਦੇ ਅੱਗੇ ਜਾ ਕੇ ਫਲੀਏ ਫੁਲੀਏ ਬੱਪੜੇ ਫਲੀਆਂ ਫੁਲੀਆਂ ਬੱਪੜੇ ਫਲੀਆਂ ਫੁਲੀਆਂ ਬੱਪੜੇ
ਹੁਣ ਪੀਤਨ ਵਿੱਚ ਸਵਾਗ ਪੀਤਨ ਵਿੱਚ ਸਵਾਗ ਹੈ ਕਿ ਉਦੋਂ ਬਾਅਦ ਮਾਗਾ ਰੇ ਸਾਰੇ ਸਾ ਪੀਤਨ ਵਿੱਚ ਸਵਾ ਮਾਗਾ ਰੇ ਸਾਰੇ ਸਾ ਪੀਤਨ ਵਿੱਚ ਸਵਾ ਪੀਤਨ ਵਿੱਚ ਸਵਾ ਹੌਲੀ ਹੌਲੀ ਲਾ ਲਿਓ ਪੂਰੇ ਪੈਰ ਦੇ ਨਾਲ ਹੌਲੀ ਹੌਲੀ ਮੈਂ ਵੀ ਟੁੱਟ ਪਾਇਆ ਸਿਖਾਉਣ ਕਰਕੇ ਐਵੇਂ ਲੱਗਦਾ ਜਦੋਂ ਇਕੱਠਾ ਵਧੀਆ ਲਾਓਗੇ ਪੂਰਾ ਵੀ ਵਧੀਆ ਲੱਗੂ ਤੇ ਇਹਦੇ ਨਾਲ ਕੀ ਹੋਊਗਾ ਹਨਾ ਇਹ ਤੁਸੀਂ ਵੀ ਇਹਨੂੰ ਐ ਹੋ ਹੋ ਐਂ ਲਾਇਓ ਹਾਲਾਂਕਿ ਤੁਹਾਨੂੰ ਐਂ ਜਿਹਾ ਲੱਗੂ ਅਜੀਬ ਜਿਹਾ ਲੱਗੂ ਵੀ ਕਿਤਾਬੀ ਜਿਹਾ ਲੱਗ ਰਿਹਾ ਪਰ ਇਹਦੇ ਨਾਲ ਕਿ ਉਸਨੂੰ ਇੱਕ ਜਿਵੇਂ ਕਿ ਇੱਕ ਸਲੋਕਾਂ ਦੇ ਅੰਦਰ ਜਿਵੇਂ ਕਿ ਇੱਕ ਕਹਿ ਲਈਏ ਆਪਾਂ ਰਵਾਨਗੀ ਪਤਾ ਲੱਗੇ ਕਿਸ ਢੰਗ ਨਾਲ ਉੱਤੇ ਜਾਣਾ ਹਨਾ ਕਿਸ ਢੰਗ ਨਾਲ ਹੇਠ ਆਉਣਾ ਉਸ ਤੋਂ ਬਾਅਦ ਕੀ ਹੈ ਫਿਰ ਤੁਸੀਂ ਆਪਣੇ ਆਪ ਇਹਨੂੰ ਹੋਰ ਵਧੀਆ ਨਿਖਾਰ ਸਕਦੇ ਹੋ ਆਪਣੇ ਢੰਗ ਨਾਲ ਪੜ੍ਹ ਸਕਦੇ ਹੋ ਤੁਹਾਨੂੰ ਇੱਕ ਟੇਕ ਪਤਾ ਲੱਗ ਜੂਗੀ ਹਨਾ ਵੀ ਕਿੱਥੋਂ ਜ਼ਿਆਦਾਤਰ ਕਿੱਥੋਂ ਚੱਕਿਆ ਜਾਂਦਾ ਮੈਂ ਸਾਹ ਤੋਂ ਚੱਕਿਆ ਜਾਂਦਾ ਜਾਂ ਮਾਂ ਤੋਂ ਚੱਕਿਆ ਜਾਂਦਾ ਵੀ ਇਹ ਸਾਰਾ ਤੁਹਾਨੂੰ ਇੱਕ ਇਹ ਰਾਗ ਦੀ ਰਵਾਨਗੀ ਦੇ ਆਧਾਰ ਤੇ ਤੁਹਾਨੂੰ ਇਹ ਪਤਾ ਲੱਗ ਜੂ ਇਹਨੂੰ ਕਰਨ ਦੇ ਨਾਲ ਇਸ ਕਰਕੇ ਇਹਨੂੰ ਡਿਟੇਲਸ ਨੂੰ ਹੌਲੀ ਹੌਲੀ ਜਮਾਂ ਉਵੇਂ ਹੋ ਹੋ ਕਰੀ ਜਾਇਓ ਤੇ ਉਹਦੇ ਬਾਅਦ ਜਦੋਂ ਵਧੀਆ ਪੱਕ ਗਈ ਤੁਹਾਨੂੰ ਪਤਾ ਲੱਗ ਗਿਆ ਫਿਰ ਕੀ ਹੈ ਤੁਸੀਂ ਆਪਣੇ ਕੋਲੋਂ ਬਸ ਥੋੜਾ ਥੋੜਾ ਫੇਰ ਬਦਲ ਕੇ ਵੀ ਆਪਣੇ ਢੰਗ ਨਾਲ ਵੀ ਵਧੀਆ ਬਣਾ ਕੇ ਤੁਸੀਂ ਗਾ ਸਕਦੇ ਹੋ ਠੀਕ ਹੈ ਜੀ ਇਹਨੂੰ ਤੁਸੀਂ ਕਰ ਲਿਓ ਤੇ ਕੋਸ਼ਿਸ਼ ਕਰਿਆ ਕਰੋ ਹਨਾ ਜਿਹੜੀ ਚੀਜ਼ ਤਿਆਰ ਕਰਦੇ ਹੁੰਦੇ ਹੋ ਵੀ ਉਹ ਸਾਨੂੰ ਤੁਸੀਂ ਵਟਸਐਪ ਤੇ ਵਿੱਚ ਸਾਡੇ ਭੈਣ ਭਰਾ ਹੈਗੇ ਜਿਹੜੇ ਸਾਨੂੰ ਭੇਜ ਦਿੰਦੇ ਆ ਹਨਾ ਬਹੁਤ ਵਧੀਆ ਲੱਗਦਾ ਤਿਆਰ ਕਰਕੇ ਸਾਨੂੰ ਜਦੋਂ ਸੁਣਦੇ ਆ ਸਾਨੂੰ ਵਧੀਆ ਸੁਣਦਾ ਵੀ ਖੁਸ਼ੀ ਹੁੰਦੀ ਆ ਸਾਨੂੰ ਹਨਾ ਵੀ ਕੁਛ ਤਿਆਰ ਕਰਕੇ ਪਾਉਂਦੇ ਆ ਤੇ ਅਸੀਂ ਕੋਸ਼ਿਸ਼ ਕਰਾਂਗੇ ਇੱਕ ਹੋਰ ਗਰੁੱਪ ਵੀ ਬਣਾ ਰਹੇ ਹਾਂਗੇ ਜਿਹਦੇ ਵਿੱਚ ਸਾਡੇ ਕੋਲ 40-50 ਕੰਟੈਕਟ ਤਾਂ ਹੋ ਗਏ ਤੇ ਜਦੋਂ ਵੀ ਤਕਰੀਬਨ 100 ਦੇ ਕਰੀਬ ਹੋ ਗਿਆ ਤਾਂ ਇੱਕ ਗਰੁੱਪ ਹੋਰ ਬਣਾ ਦਾਂਗੇ ਉਹਦੇ ਵਿੱਚ ਕੀ ਹੋਊਗਾ ਉਹ ਸਿਰਫ ਸਿੱਖ ਦਰਪਣ ਦੇ ਸਿਰਲੇਖ ਹੇਠ ਬਣੂ ਉਹਦੇ ਵਿੱਚ ਕੀ ਹੋਊਗਾ ਜਿਹੜੇ ਵੀ ਇਸ ਚੈਨਲ ਤੋਂ ਸਿੱਖ ਰਹੇ ਨੇ ਹਨਾ ਉਹ ਆਪਣੀ ਕੋਈ ਚੀਜ਼ ਤਿਆਰ ਕਰਕੇ ਉਹ ਪਾ ਸਕਦੇ ਨੇ ਹਨਾ ਫਿਰ ਉਹ ਜਦੋਂ ਤੁਸੀਂ ਸਾਰੇ ਪਾਇਆ ਕਰੋਗੇ ਜਿਵੇਂ ਕਿ ਪਹਿਲਾਂ ਵਾਲੇ ਗਰੁੱਪ ਚ ਹੋ ਰਿਹਾ ਉਹਦੇ ਵਿੱਚ ਇੱਕ ਦੂਜੇ ਦਾ ਪਤਾ ਲੱਗਦਾ ਰਹਿੰਦਾ ਹਨਾ ਵੀ ਹਾਂ ਵੀ ਇਸ ਇਹਨੇ ਮੈਥੋਂ ਵਧੀਆ ਤਿਆਰ ਕੀਤਾ ਜਾਂ ਮੈਂ ਉਹ ਤੋਂ ਵਧੀਆ ਤਿਆਰ ਕੀਤਾ ਇੱਕ ਵੀ ਕਹਿ ਲਈ ਇੱਕ ਚੱਲਦਾ ਰਹਿੰਦਾ ਹਨਾ ਇਹਦੇ ਨਾਲ ਥੋੜਾ ਜਿਹਾ ਕੰਪੀਟੀਸ਼ਨ ਵਾਲਾ ਫਿਰ ਆਪਾਂ ਨੂੰ ਇੱਕ ਵਧੀਆ ਕਹਿਣਾ ਵੀ ਇੱਕ ਵਧੀਆ ਆਪਾਂ ਲੱਗੇ ਰਹਿਣਾ ਗੱਲਾਂ ਕਰਨੀ ਹੁੰਦੀ ਆ ਵੀ ਹਾਂ ਮੈਂ ਹੋਰ ਵਧੀਆ ਕਰਾਂ ਜਾਂ ਮੈਂ ਉਹ ਤੋਂ ਵਧੀਆ ਕਰਾਂ ਇੱਕ ਦੂਜੇ ਨਾਲ ਆਪਣਾ ਉਹ ਹੋ ਜਾਂਦਾ ਤੇ ਸੋ ਜਦੋਂ ਆਪਣੇ ਕੋਲ 100 ਕੰਟੈਕਟ ਹੋ ਗਿਆ ਆਪਾਂ ਇੱਕ ਗਰੁੱਪ ਹੋਰ ਬਣਾ ਦਾਂਗੇ ਹੁਣ ਜਿਹੜੇ 50 ਹੈਗੇ ਸਾਡੇ ਕੋਲ ਤੇ ਜਿਹੜੇ ਹੋਰ ਨਵੇਂ ਐਡ ਹੋਣਗੇ ਫੋਨ ਕਾਲ ਜਿਨ੍ਹਾਂ ਦੇ ਆਉਣਗੇ ਉਹ ਵੀ ਵਿੱਚ ਸ਼ਾਮਲ ਕਰ ਦਾਂਗੇ ਸੋ ਇਹਨੂੰ ਲਾ ਲਿਓ ਜੀ ਚੰਗੀ ਤਰ੍ਹਾਂ ਤੇ ਅਗਲੀ ਵੀਡੀਓ ਆਪਾਂ ਫਿਰ ਪੌੜੀ ਦੀ ਪਾਵਾਂਗੇ ਉਹਨਾਂ ਚਿਰ ਇਹਨੂੰ ਵਧੀਆ ਤਿਆਰ ਕਰ ਲਿਓ ਸੋ ਹੋਈਆਂ ਭੁੱਲਾਂ ਦੀ ਮਾਫੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।